कोरोना वायरस हुण पंजाब पुलिस दे मुलाजमां उत्ते भी हावी हुंदा जा रहा है। पिछले तीन दिनों तो लगातार पंजाब पुलिस दे मुलाजम भी जलंधर दे विच कोरोना दी चपेट विच आ रहे ने, जिस तों बाद थाणा नंबर 4 दी बिल्डिंग नूं सील कर दिता गया है। जलंधर दे इस 4 नंबर थाने दे बाहर बोर्ड लगा दिते गए ने, नोटिस लगा दिते गए ने कि थाणा डिवीजन नंबर 4 जलंधर जो कि 2 दिन लई क्वारंटाइन किया गया है। थाणा हजा दी कामकाज 2 दिन लई थाणा डिवीजन नंबर 2 जलंधर वालों किया जाएगा, भाव कि इस थाने का कामकाज हुण 2 नंबर थाने दे विच ही किया जाऊगा। थले सूचना दी गई है कि सब डिवीजन सांझ केंद्र सेंटर जलंधर विच सेवावां संबंधी दरखास्तां हुण सांझ केंद्र डिवीजन नंबर 2 पटेल चौंक जलंधर विच अपलाई कीतियां जाणगियां। सो इह सूचना अते इह जिहड़ी 2 दिनां लई क्वारंटीन दे इह बोर्ड जिहड़े है इस थाने दे बाहर लगा दिते गए आ। थाने दी इक बिल्डिंग नूं सील कीता गया आ, दूजी बिल्डिंग जिहड़ी सांझ केंद्र वाली हैगी आ उस दे विच पंजाब पुलिस दे मुलाजमां दी नवीं टुकड़ी आ गई आ। हालांकि 2 पुलिस मुलाजम इस थाने दे जिहड़े है कोरोना दी चपेट दे विच आए सन, जिस तों बाद इत्थे इक मुंशी सन इक ASI जिहड़े कोरोना पॉजिटिव आए, जिस तों बाद इस बिल्डिंग नूं जिहड़ी बिल्डिंग तुसीं अपनियां तस्वीरां दे विच देख रहे हो इस बिल्डिंग नूं 2 दिनां लई सील कर दिता गया है, क्योंकि सारा कामकाज 4 नंबर थाने दा इत्थे ही हुंदा सी, जिस तों बाद हुण इस नूं लगातार सैनिटाइज कीता जा रहा है अते इस नूं सील कर दिता गया है। हुण फिलहाल दी घड़ी इस दे विच कोई भी कामकार नहीं कीता जा रहा। जिहड़े तुसीं मुलाजम पंजाब पुलिस दे देख रहे हो इह मुलाजमां दी टुकड़ी नवीं आई है अते जिहड़े पहलां इत्थे कामकाज कर रहे सी उन्हां नूं हुण इत्थे जिहड़े आ तैनात कीते गए ने, क्योंकि कामकाज भी इत्थे है। जिन्हां दी ड्यूटी लगाउणी आ, जिन्हां नूं नाकेबंदे दे उत्ते भेजणा, तां सांझ केंद्र सामणे जिहड़ी इस बिल्डिंग दे विच बैठण उठण होएगा पंजाब पुलिस दे मुलाजमां दा, अते जिहड़ी इह बिल्डिंग है सील कीती है। थाणे दे मुखी भगवंत सिंह भुल्लर साडे नाल हैगे आ। भुल्लर साहब, सब तों पहलां इह दस्सो कि जिहड़ी इह बिल्डिंग नूं सील कीता गया 2 दिन दे लई, तां किन्ने पुलिस मुलाजम इस थाणे दे जिहड़े आ कोरोना पॉजिटिव आए ने? इस थाने दे करीब 2 मुलाजम जिहड़े आ हुण तक पॉजिटिव आ चुके आ, एक साडा मुंशी और साडा एक ASI, तो जिहड़ी इह बिल्डिंग सारी क्वारंटाइन कर दित्ती गई है। तां इह बिल्डिंग नूं हुण किन्ने दिनां लई बंद कीता गया? बिल्डिंग नूं कुछ समें वास्ते बंद कीता, इह तों असीं बाकी मुलाजमां सारयां दे टैस्ट जिहड़े हो गए आ उह टाउण तों बाद ही नैक्सट स्टैप जिहड़ा सिहत ਤੇ ਹੁਣ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਨੂੰ ਹੋਮ ਕੁਆਰੰਟਾਈਨ ਕੀਤਾ? ਬਿਲਕੁਲ, ਹੋਮ ਕੁਆਰੰਟਾਈਨ ਕੀਤਾ ਗਿਆ ਤਾਂ ਕਿ ਸਿਹਤ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਤੇ ਇਸ ਮਹਾਂਮਾਰੀ ਦੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਇੱਕ ਤੋਂ ਦੂਜੇ ਤੱਕ ਕਿਸ ਤਰ੍ਹਾਂ ਪਹੁੰਚਦੀ ਆ, ਉਹ ਹੋਰਨਾਂ ਤੱਕ ਜਿਹੜਾ ਫੈਕਟਰ ਨਾ ਹੋਵੇ, ਤਾਂ ਕਰਕੇ ਉਹਨਾਂ ਨੂੰ ਹੋਮ ਕੁਆਰੰਟਾਈਨ ਕੀਤਾ ਗਿਆ। ਜਿਹੜੇ ASI ਦੀ ਰਿਪੋਰਟ ਪੋਜ਼ਿਟਿਵ ਆਈ ਆ, ਉਹ ਪਹਿਲਾਂ ਕਹਿੰਦੇ ਕਿ ਫੀਲਡ ਦੇ ਵਿੱਚ ਸੀਗੇ, ਉਹ ਚਲਾਨ ਵਗੈਰਾ ਵੀ ਕੱਟ ਰਹੇ ਸੀਗੇ, ਮੈਂ ਸਹੀ ਸੁਣਿਆ ਸੀ? ਬਿਲਕੁਲ, ਉਹ ਫੀਲਡ ਦੇ ਵਿੱਚ ਡਿਊਟੀ ਵੀ ਕਰਦੇ ਸੀ ਤੇ ਲੋਕਾਂ ਤੱਕ ਰਾਸ਼ਨ ਵੀ ਮੁਹੱਈਆ ਕਰਦੇ ਸੀ, ਔਰ ਸਾਡੇ ਜ਼ਿਆਦਾਤਰ ਬਹੁਤ ਜਿਹੜੇ ਮੁਲਾਜ਼ਮ ਆ ਸਾਰੇ ਫਰੰਟ ਲਾਈਨ 'ਤੇ ਲੜ ਰਹੇ ਆ, ਔਰ ਫਰੰਟ ਲਾਈਨ 'ਤੇ ਲੜਨ ਦੇ ਕਾਰਨ ਕਰਕੇ ਹੀ ਕਿਤੇ ਨਾ ਕਿਤੇ ਜਿਹੜਾ ਜ਼ਿਆਦਾ ਜਦੋਂ ਅਸੀਂ ਕਈ ਕੰਮ ਕਰਨ ਲੱਗ ਪੈਂਦੇ ਹਾਂ ਤਾਂ ਅਸੀਂ ਜਿਹੜਾ ਪੰਜਾਬੀ ਆ ਅਸੀਂ ਇਹ ਭੁੱਲ ਜਾਂਦੇ ਹਾਂ, ਆਪਣੀ ਸੁਰੱਖਿਆ ਨੂੰ ਭੁੱਲਦੇ, ਲੋਕਾਂ ਦਾ ਅਸੀਂ ਮੁਫਾਜ਼ ਦੇਖਦੇ ਹੋਏ ਕਿਤੇ ਨਾ ਕਿਤੇ ਚੂਕ ਕਰ ਜਾਂਦੇ ਹਾਂ। ਅਤੇ ਜਿਹੜੇ ਪੋਜ਼ਿਟਿਵ ਆਏ ਨੇ ASI, ਉਹਨਾਂ ਰਾਸ਼ਨ ਵੀ ਵੰਡਿਆ ਸੀ? ਬਿਲਕੁਲ, ਇੱਥੇ ਅਸੀਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਨੇ ਸੁੱਕਾ ਰਾਸ਼ਨ ਅਤੇ ਦੂਜਾ ਜਿਨ੍ਹਾਂ ਨੂੰ ਜਿਹੜੇ ਫਸੇ ਸੀ ਲੋਕ ਜਿਹੜੇ ਪਾਸ ਰਾਸ਼ਨ ਨਹੀਂ ਸੀ ਉਹਨਾਂ ਤੱਕ ਉਹ 112 'ਤੇ ਕਾਲ ਕਰਦੇ ਸੀ ਅਤੇ ਮੁਲਾਜ਼ਮ ਸਾਡੇ ਰਾਸ਼ਨ ਉੱਥੇ ਪਹੁੰਚਾ ਕੇ ਆਉਂਦੇ। ਚਿੰਤਾ ਦਾ ਵਿਸ਼ਾ ਹੈ ਕਿਉਂਕਿ ਫਰੰਟ ਲਾਈਨ ਦੇ ਉੱਪਰ ਤੁਸੀਂ ਲੜ ਰਹੇ ਹੋ, 2 ਵਿਭਾਗ ਆ ਸਿਰਫ, ਇੱਕ ਪੰਜਾਬ ਪੁਲਿਸ ਅਤੇ ਇੱਕ ਦੂਸਰਾ ਸਿਹਤ ਵਿਭਾਗ। ਹੁਣ ਜੇ ਇਹਨਾਂ ਦੀ ਪੋਜ਼ਿਟਿਵ ਆਉਣ ਲੱਗ ਗਈ, ਚਿੰਤਾ ਵੱਧਦੀ ਜਾ ਰਹੀ ਹੈ, ਲੋਕਾਂ ਦੇ ਵਿੱਚ ਡਰ ਵੀ ਵੱਧਦਾ ਜਾ ਰਿਹਾ, ਇਸ ਨੂੰ ਮੱਦੇਨਜ਼ਰ ਕੋਈ ਪ੍ਰੀਕੋਸ਼ਨਸ ਤੁਸੀਂ ਲੈ ਰਹੇ ਹੋ? ਪ੍ਰਕੋਸ਼ਨ ਜਿੱਥੇ ਸਟਾਰਟਿੰਗ 'ਤੇ ਜਦੋਂ ਇਹ ਕੋਰੋਨਾ ਮਹਾਂਮਾਰੀ ਬਾਰੇ ਪੂਰਾ ਲੋਕਾਂ 'ਚ ਗਿਆਨ ਨਹੀਂ ਸੀ, ਇਹਦੇ ਬਾਰੇ ਜਾਗਰੂਕ ਨਹੀਂ ਸਨ, ਪਰ ਹੁਣ ਪਿਛਲੇ ਸਮੇਂ 'ਚ ਸਾਡੇ ਅਫਸਰਾਂ ਵੱਲੋਂ ਇਹ ਹਦਾਇਤਾਂ ਹੋਈਆਂ ਕਿ ਜਿਹੜਾ ਚਲਾਨ ਵਗੈਰਾ ਕੱਟਦੇ ਹਾਂ ਜਾਂ ਕੋਈ ਵੀ ਆਪਾਂ ਕੋਈ ਥਾਣੇ ਸਾਡੇ ਕੋਈ ਆਦਮੀ ਆਉਂਦਾ, ਕੋਈ ਦਰਖਾਸਤ ਲੈ ਕੇ ਤਲਾਹ ਲੈ ਕੇ ਆਉਂਦਾ, ਉਹ 'ਤੇ ਡਿਸਟੈਂਸ ਰੱਖ ਕੇ ਦੂਰੀ 'ਤੇ ਉਹਦੇ ਨਾਲ ਗੱਲਬਾਤ ਕੀਤੀ ਜਾਵੇ, ਜੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਉਹਨੂੰ ਕਰ ਦਿੱਤਾ ਜਾਵੇ, ਜੇ ਆਮ ਜਿਹੜੀ ਦਰਖਾਸਤ ਆ ਉਹ ਥੋੜ੍ਹਿਆਂ ਨੂੰ ਡਿਲੇ ਕੀਤਾ ਜਾਵੇ। ਸਾਡੇ ਮੌਕੇ 'ਤੇ ਜਿਹੜਾ ਜਿੱਦਾਂ ਚਲਾਨ ਕੱਟਦੀ ਪੁਲਿਸ ਸਾਡੀ, ਉਹਨੂੰ ਕਿਹਾ ਗਿਆ ਕਿ ਦਸਤਾਨੇ ਪਾ ਕੇ ਔਰ ਡਿਸਟੈਂਸ ਰੱਖਦੇ ਹੋਏ
एक ही कांस्टेबल एक ही मुलाजम अपॉइंट किया जाएगा, उही कागज चैक करेगा दस्ताने पा के, उही चैक करेगा, एक लिफाफे वक्रे लिफाफा लैके उहदे रखे जाणगे कागज, और अपने पूरा एहतियात वरते हुए जिहड़ी ड्यूटी की जाएगी। तो हुण हदायतां वी जिहड़ी एहतियात वरतने शुरू कर दित्ते जाण, क्योंकि पहलां पिछले दिन तुसीं खबर सुनी होणी है जिहड़े एक मुलजम नूं फड़िया सी उह करोना पॉजिटिव हो गया, तां उहनां दे नाल नाल कई पुलिस मुलाजमां नूं वी होम क्वारंटीन किया, तां इहनां चीज़ां नूं वी ध्यान च रख्या जाऊगा कि हुण ग्लव्स पाए जाण, मास्क सैनिटाइज़ जिहड़ा है उह सारा पंजाब पुलिस वी हदायतां नूं जारी रखेगी। देखो जी, जिथों तक हुंदा पुलिस मुलाजम नूं एहतियात वरतण दी कहा जांदा, कई वारी मौके पर अजय हालात बन जाते हैं, मौके पर अजय हालात बन जाते कि जिते किट वगैरह पा के पूर्ण रूप जिता सेहत पा किट पा के ड्यूटी करता, कित ना कि मुलाजम जो 8-8, 10-10 घंटे ड्यूटी करते तो उन्होंने चूक हो जाती है, वो 8-10 घंटे जी किट आ गर्मी के मौसम च नहीं पैंती, इस करके कित ना कि जरा उन्होंने चूक हो जाती है, मुरजमान फड़न वास्ते अपनी वो वेखो अपना आप ही दा ते ला देंदे आ। लगदा कि पीपी किटां वी पंजाब पुलिस दे मुलाजमां नूं वी देणियां चाहीदियां ने जिहड़े फील्ड च ने। जदों आपां इलाके दे विच कोई इहो जिहा मुरजम नूं गिरफ्तार करन जांदे, सानूं पता असीं गिरफ्तार करन लई जा रहे हां, उदों किट वगैरह पा के मुलाजमां नूं जाणा चाहीदा, ते अदरवाइज़ नाकियां दे उत्ते एहतियात वरतना चाहीदा, ते वरत के ही काम करना चाहीदा, फिर भी किते ना किते ਮੁਲਾਜ਼ਮਾਂ ਪਾਸੋਂ ਲੰਬੀ ਡਿਊਟੀ ਕਰਕੇ ਚੂਕ ਹੋ ਜਾਂਦੀ ਹੈ। ਹੁਣ ਇਸ ਥਾਣੇ ਦਾ ਕੰਮਕਾਜ ਕਿਹੜੇ ਥਾਣੇ 'ਚ ਹੋ ਰਿਹਾ ਅਤੇ ਇਸ ਬਿਲਡਿੰਗ ਨੂੰ ਕਿਸ ਚੀਜ਼ ਨਾਲ ਵਰਤੇ ਹੋਗੇ, ਕਿਉਂਕਿ ਇੱਧਰ ਵੀ ਤੁਸੀਂ ਬੈਠੇ ਹੋ, ਇਹ ਬਿਲਡਿੰਗ ਨੂੰ ਕਿਸ ਚੀਜ਼ ਲਈ ਵਰਤਿਆ ਜਾ ਰਿਹਾ? ਪਹਿਲਾਂ ਸਾਡੇ ਸੀਪੀ ਸਾਹਿਬ ਅਤੇ ਅਫਸਰਾਂ ਦਾ ਇਹ ਸੀ ਕਿ ਵੀ ਜਿਹੜੀ ਇਹ 2 ਨੰਬਰ ਥਾਣੇ 'ਚ ਜਿਹੜਾ ਨੂੰ ਸ਼ਿਫਟ ਕਰਕੇ ਉੱਥੇ ਕੰਮ ਚਲਾਇਆ ਜਾਵੇ, ਪਰ ਆਮ ਜਨਤਾ ਨੂੰ ਇਹਦੇ ਨਾਲ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪੈਣਾ ਸੀ, ਜੋ ਆਮ ਜਨਤਾ ਦੀ ਦੁੱਖ ਤਕਲੀਫਾਂ ਨੂੰ ਔਕੜਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਸਾਡਾ ਜਿਹੜਾ ਸੁਵਿਧਾ ਸੈਂਟਰ ਆ ਇਹਨੂੰ 3-4 ਨਹੀਂ ਕੁਆਰੰਟਾਈਨ ਕਰਕੇ ਕਰਨ ਤੋਂ ਬਾਅਦ ਇਹਨੂੰ ਸੈਨੀਟਾਈਜ਼ ਕੀਤਾ ਗਿਆ ਮੁਕੰਮਲ ਰੂਪ ਵਿੱਚ, ਅਤੇ ਅਸੀਂ ਜਿਹੜੇ ਨਵਾਂ ਮੌਲਾ ਇਹਨੂੰ ਇੱਥੇ ਸ਼ਿਫਟ ਕਰਕੇ ਅਤੇ ਆਪਣਾ ਜਨਤਾ ਦੀ ਹਫਾਜ਼ਤ ਸੇਵਾ ਵਾਸਤੇ ਅਸੀਂ ਲਾਮਬੰਦ ਆ। ਤਾਂ ਸਾਰਾ ਹੀ ਸਟਾਫ ਜਿਹੜਾ ਘਰੇ ਪਈ, ਤਾਂ ਹੁਣ ਇਹ ਸਾਰਾ ਸਟਾਫ ਨਵਾਂ ਆਇਆ? ਬਿਲਕੁਲ, ਇਹ ਸਾਰਾ ਹੀ ਸਟਾਫ ਨਵਾਂ, ਅਤੇ ਪੁਰਾਣੇ ਸਟਾਫ ਨੂੰ ਹੋਮ ਕੁਆਰੰਟਾਈਨ ਕੀਤਾ ਗਿਆ ਤਾਂ ਕਿ ਸਿਹਤ ਵਿਭਾਗ ਦੀਆਂ ਹਦਾਇਤਾਂ ਔਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇਹ ਰੋਗ ਨੂੰ ਅੱਗੇ ਤੋਂ ਅੱਗੇ ਫੈਲਣ ਤੋਂ ਰੋਕਿਆ ਜਾ ਸਕਦਾ। ਧੰਨਵਾਦ ਭੁੱਲਰ ਸਾਹਿਬ ਗੱਲਬਾਤ ਕਰਨ ਲਈ। ਸੋ ਇਹ ਸੁਵਿਧਾ ਕੇਂਦਰ ਨੂੰ ਹੀ ਹੁਣ ਥਾਣੇ ਦੇ ਵਜੋਂ ਵਰਤਿਆ ਜਾਊਗਾ, ਪਰ ਕੰਮਕਾਜ ਜਿਹੜਾ ਆ ਜਿਹੜਾ ਮੋਟੇ ਤੌਰ ਦੇ ਉੱਪਰ ਉਹ 2 ਨੰਬਰ ਥਾਣੇ ਦੇ ਵਿੱਚ ਕੀਤਾ ਜਾਊਗਾ, ਕਿਉਂਕਿ ਬਾਹਰ ਜਿਹੜੇ ਬੋਰਡ ਵੀ ਲਗਾ ਦਿੱਤੇ ਗਏ ਆ, ਤਾਂ ਇਸ ਇਹ ਜਿਹੜੀ ਜਿੰਨੇ ਵੀ ਮੁਲਾਜ਼ਮ ਤੁਸੀਂ ਦੇਖ ਰਹੇ ਹੋ ਆਪਣੀਆਂ ਤਸਵੀਰਾਂ ਦੇ ਵਿੱਚ, ਇਹ ਸਾਰੇ ਮੁਲਾਜ਼ਮਾਂ ਦੀ ਡਿਊਟੀ ਹੁਣ ਨਵੇਂ ਤੌਰ ਦੇ ਉੱਪਰ ਲਗਾਈ ਗਈ ਆ। ਇਹ ਸਾਰਾ ਸਟਾਫ ਇੱਥੋਂ ਦਾ ਚੇਂਜ ਕੀਤਾ, ਕਿਉਂਕਿ ਇੱਥੋਂ ਦੇ ਥਾਣਾ ਨੰਬਰ 4 ਦੇ 2 ਪੁਲਿਸ ਮੁਲਾਜ਼ਮ ਜਿਹੜੇ ਆ ਕਰੋਨਾ ਪੋਜ਼ਿਟਿਵ ਆਏ ਨੇ। ਇਹ ਬਿਲਡਿੰਗ ਜਿਹੜੀ ਇੱਧਰਲੇ ਪਾਸੇ ਉਹ ਸੀਲ ਕੀਤੀ ਗਈ ਆ, ਫਿਲਹਾਲ 2 ਦਿਨਾਂ ਦੇ ਲਈ ਇਹਨੂੰ ਕੁਆਰੰਟੀਨ ਕੀਤਾ ਗਿਆ, ਜਿਸ ਤਰ੍ਹਾਂ ਬਾਹਰ ਬੋਰਡ ਲਗਾਏ ਨੇ, ਤਾਂ ਹੁਣ ਸੈਨੀਟਾਈਜ਼ ਕੀਤਾ ਜਾ ਰਿਹਾ ਹੈ। ਫਿਲਹਾਲ ਜਿਹੜਾ ਇਹ ਕਰੋਨਾ ਦਾ ਪ੍ਰਕੋਪ ਹੈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵਿੱਚ ਵੱਧਦਾ ਜਾ ਰਿਹਾ ਹੈ, ਇਹ ਵੀ ਇੱਕ ਚਿੰਤਾ ਦਾ ਵਿਸ਼ਾ, ਕਿਉਂਕਿ 2 ਵਿਭਾਗ ਫਰੰਟ ਲਾਈਨ ਦੇ ਉੱਪਰ ਲੜਾਈ ਲੜ ਰਹੇ ਨੇ, ਇੱਕ ਸਿਹਤ ਵਿਭਾਗ ਅਤੇ ਇੱਕ ਪੰਜਾਬ ਪੁਲਿਸ ਦੇ ਵੱਲੋਂ। ਪਰ ਜਿਸ ਤਰੀਕੇ ਨਾਲ ਇਹ ਕਰੋਨਾ ਪੋਜ਼ਿਟਿਵ ਮਰੀਜ਼ ਆ ਰਹੇ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਹੋ ਰਿਹਾ ਹੈ, ਇਹ ਵੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਜਲੰਧਰ। ਕੋਰੋਨਾ ਵਾਇਰਸ ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਉੱਤੇ ਵੀ ਹਾਵੀ ਹੁੰਦਾ ਜਾ ਰਿਹਾ ਹੈ। ਪਿਛਲੇ 3 ਦਿਨਾਂ ਤੋਂ ਲਗਾਤਾਰ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜਲੰਧਰ ਦੇ ਵਿੱਚ ਕੋਰੋਨਾ ਦੀ ਚਪੇਟ ਵਿੱਚ ਆ ਰਹੇ ਨੇ, ਜਿਸ ਤੋਂ ਬਾਅਦ ਥਾਣਾ ਨੰਬਰ 4 ਦੀ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ ਹੈ। ਜਲੰਧਰ ਦੇ ਇਸ 4 ਨੰਬਰ ਥਾਣੇ ਦੇ ਬਾਹਰ ਬੋਰਡ ਲਗਾ ਦਿੱਤੇ ਗਏ ਨੇ, ਨੋਟਿਸ ਲਗਾ ਦਿੱਤੇ ਗਏ ਨੇ ਕਿ ਥਾਣਾ ਡਿਵੀਜ਼ਨ ਨੰਬਰ 4 ਜਲੰਧਰ, ਜੋ ਕਿ 2 ਦਿਨ ਲਈ ਕੁਆਰੰਟੀਨ ਕੀਤਾ ਗਿਆ ਹੈ। ਥਾਣਾ